ਅੱਜ ਮੈਂ ਤੁਹਾਨੂੰ ਕੇਅਰ ਗਿਵਰ ਨੈਨੀ ਦੀ 4 ਸਟੇਜਿਸ ਆਫ ਕੇਅਰ ਦੱਸਣ ਲੱਗਿਆ ਹੈਗਾ। ਸਟੇਜ 1 ਹੁੰਦੀ ਹੈ ਜਿਹੜੀ ਉਹ ਬੇਸਿਕ ਕੇਅਰ ਕਹਿੰਦੇ ਆ ਉਸਨੂੰ। ਸਟੇਜ 2 ਹੁੰਦੀ ਹੈ ਉਹਨੂੰ ਇੰਟਰਮੀਡੀਏਟ ਕੇਅਰ ਕਹਿੰਦੇ ਆ। ਸਟੇਜ 3 ਹੁੰਦੀ ਹੈ ਜਿਹੜੀ ਐਡਵਾਂਸ ਕੇਅਰ ਹੁੰਦੀ ਹੈ। ਅਤੇ ਸਟੇਜ 4 ਹੁੰਦੀ ਹੈ ਐਂਡ ਆਫ ਲਾਈਫ ਕੇਅਰ ਹੁੰਦੀ ਹੈ। ਤਾਂ ਸਟੇਜ 1 ਬੇਸਿਕ ਕੇਅਰ ਜਿਹੜਾ ਕੇਅਰ ਗਿਵਰ ਜਾਂ ਨੈਨੀ ਕਰਦੀ ਹੈ, ਈਜ਼ੀ ਹੈ, ਕੈਜੂਅਲ ਅਸਿਸਟੈਂਟ ਫॉर ਕਾਮਨ ਟਾਸਕ ਐਕਟੀਵਿਟੀਜ਼ ਦੇ ਇਸ਼ੂ ਦੇ ਨਾਲ ਹੁੰਦੀ ਹੈ। Once again, basic care is mostly for easy casual assistance for common tasks, activities and issues. Stage 2, stage 2 intermediate care ਜਿਹੜੀ ਹੈਗੀ is more involved assistance for common tasks, activities and issues, greater dependence on family caregiver. ਜਿਹੜੀ ਇੰਟਰਮੀਡੀਏਟ ਕੇਅਰ ਹੈ ਉਹ ਕਾਮਨ ਟਾਸਕ ਐਕਟੀਵਿਟੀ ਅਤੇ ਜਿਹੜੇ ਇਸ਼ੂਜ਼ ਜਿਹੜੇ ਬੇਸਿਕ ਕੇਅਰ ਦੇ ਆ ਉਹਨਾਂ ਤੋਂ ਕਿਤੇ ਜ਼ਿਆਦਾ ਕੇਅਰ ਨੂੰ ਇੰਟਰਮੀਡੀਏਟ ਕੇਅਰ ਕਿਹਾ ਜਾਂਦਾ ਹੈ। ਉਹਦੇ ਉੱਤੇ ਨਿਰਭਰਤਾ ਫੈਮਿਲੀ ਕੇਅਰ ਗਿਵਰ 'ਤੇ ਜ਼ਿਆਦਾ ਹੁੰਦੀ ਹੈ। ਸਟੇਜ 3 ਐਡਵਾਂਸ ਕੇਅਰ ਕਿਹਾ ਜਾਂਦਾ ਹੈਗਾ। ਵੈਰੀ ਹੈਂਡਸ ਔਨ ਕੇਅਰ ਗਿਵਿੰਗ ਵਿਦ ਮਚ ਟਾਈਮ ਸਪੈਂਡ ਪ੍ਰੋਵਾਈਡਿੰਗ ਫਿਜ਼ੀਕਲ ਕੇਅਰ ਐਂਡ ਡੀਲਿੰਗ ਵਿਦ ਰਿਲੇਟਿਡ ਇਸ਼ੂ। ਜਿਹੜੀ ਐਡਵਾਂਸ ਕੇਅਰ ਹੈ ਉਹ ਬਹੁਤ ਹੈਂਡ ਔਨ ਦੇ ਵਿੱਚ ਕੇਅਰ ਗਿਵਿੰਗ ਕਰਨੀ ਪੈਂਦੀ ਹੈ, ਖਿਆਲ ਰੱਖਣਾ ਪੈਂਦਾ ਅਤੇ ਬਹੁਤ ਜ਼ਿਆਦਾ ਟਾਈਮ ਸਪੈਂਡ ਹੁੰਦਾ ਅਤੇ ਭੌਤਿਕ ਰੂਪ ਦੇ ਵਿੱਚ ਬਹੁਤ ਧਿਆਨ ਰੱਖਣਾ ਪੈਂਦਾ ਫਿਜ਼ੀਕਲ ਕੇਅਰ ਅਤੇ ਉਹਦੇ ਵਿੱਚ ਰਿਲੇਟਿਡ ਇਸ਼ੂਜ਼ ਹੁੰਦੇ ਹੈਗੇ। ਸਟੇਜ 4 ਐਂਡ ਆਫ ਲਾਈਫ ਕੇਅਰ, ਇੰਟੈਂਸ ਕੇਅਰ ਗਿਵਿੰਗ ਦੈਟ ਇਨਵੋਲਵ ਪ੍ਰੋਵਾਈਡਿੰਗ ਕੰਫਰਟ ਕੇਅਰ ਟੂ ਲਵ ਵਨ। ਤਾਂ ਜ਼ਿੰਦਗੀ ਖਤਮ ਹੋਣ ਵਾਲੀ ਹੈ, ਕੋਈ ਟਰਮੀਨਲ ਇਲਨੈਸ ਹੈ, ਤਾਂ ਨੈਚੁਰਲੀ ਬਹੁਤ ਜ਼ਬਰਦਸਤ ਇੰਟੈਂਸ ਕੇਅਰ ਗਿਵਿੰਗ ਦੇਣੀ ਪੈਂਦੀ ਹੈ, ਜਿਹਦੇ ਵਿੱਚ ਸਾਨੂੰ ਵੱਧ ਤੋਂ ਵੱਧ ਕੰਫਰਟ ਦੇਣਾ ਹੁੰਦਾ ਆਪਣੇ ਲਵਡ ਵਨ ਨੂੰ, ਆਪਣੇ ਕਲਾਇੰਟ ਨੂੰ। ਸੋ ਯਾਦ ਰੱਖੋ ਦੋਸਤੋ, 4 ਸਟੇਜਿਸ ਆਫ ਕੇਅਰ ਯਾਦ ਰੱਖਣਾ। ਦੇਰ ਆਰ 4 ਸਟੇਜਿਸ ਆਫ ਕੇਅਰ ਗਿਵਿੰਗ ਬਟ ਨੋਟ ਆਲ ਕੇਅਰ ਗਿਵਰ ਗੋ ਥਰੂ ਈਚ ਸਟੇਜ। ਹਰ ਕੇਅਰ ਗਿਵਰ ਇਹ ਚਾਰੋਂ ਸਟੇਜਾਂ 'ਚ ਨਹੀਂ ਜਾਂਦਾ। ਦੇਰ ਆਰ ਯੂ ਐਜ਼ ਏ ਕੇਅਰ ਗਿਵਰ, ਅਗਰ ਤੁਸੀਂ ਕਿਤੇ ਕੇਅਰ ਗਿਵਰ ਹੋ ਸਕਦਾ ਤੁਸੀਂ ਬੇਸਿਕ ਕੇਅਰ ਕਰਦੇ ਹੋ, ਇੰਟਰਮੀਡੀਏਟ ਕੇਅਰ ਕਰੋ, ਐਡਵਾਂਸ ਕੇਅਰ ਕਰੋ, ਤੁਹਾਨੂੰ ਐਮਬੈਸੀ ਦੇ ਕੁਐਸਚਨ ਵਾਸਤੇ ਤਿਆਰ ਰਹਿਣਾ ਪਏਗਾ। ਆਉਣ ਵਾਲਾ ਟਾਈਮ ਬਹੁਤ ਹੀ ਹਾਰਡ ਹੈ। ਕੈਨੇਡਾ ਉਹਨੂੰ ਹੀ ਵੜਨ ਦੇਗਾ ਜਿਹਦੇ ਪੱਲੇ ਇਲ ਕੁੱਕੜ ਹੈਗਾ। ਅਤੇ ਜਿਹੜੇ ਹਵਾਈ ਫਾਇਰ ਕਰਦੇ ਹੈ, ਜਾਲੀ ਸਰਟੀਫਿਕੇਟ ਲੈ ਲੈਂਦੇ ਆ ਘਰ ਬੈਠੇ ਲੋਕਾਂ ਤੋਂ, ਅਤੇ ਨੈਚੁਰਲੀ ਔਨਲਾਈਨ ਵੀ ਉਹਦੀ ਸਰਟੀਫਿਕੇਸ਼ਨ ਨਹੀਂ ਹੁੰਦੀ। ਲੋਕਡਾਊਨ ਦੇ ਵਿੱਚ ਆਲਮੋਸਟ ਸਭ ਪੱਧਰ ਹੋ ਗਿਆ। ਜਿਹੜਾ ਘਰ ਬੈਠਾ ਉਹ ਵੀ ਆਪਣੇ ਆਪ ਨੂੰ ਮਲਟੀਨੈਸ਼ਨਲ ਕੰਪਨੀ ਬਣਾਉਣ ਲੱਗ ਗਿਆ ਹੈਗਾ, ਪਰ ਨੈਚੁਰਲੀ ਵੈਬਸਾਈਟ ਦੇ ਉੱਪਰ ਬੈਕ ਰੇਟ ਦੇ ਵਿੱਚ ਉਹ ਡਾਕੂਮੈਂਟਸ ਨਹੀਂ ਪਾ ਸਕਦਾ ਗੌਰਮੈਂਟ ਦੇ ਦਿੱਤੇ ਹੋਏ। ਜਿਹੜੇ ਕ੍ਰੈਡੈਂਸ਼ੀਅਲਸ ਹੈਗੇ ਉਹ ਤਾਂ ਉਵੇਂ ਦੇ ਉਵੇਂ ਹੀ ਰਹਿਣੇ ਹੈਗੇ। ਦੋਸਤੋ, ਇਹ ਦੁਨੀਆ ਓਪਰਚੁਨਿਸਟਿਕ ਹੈ, ਮੌਕਾ ਪਰਸਤੀ 'ਚ। ਇਹਦੇ 'ਚ ਸਕਾ ਭੈਣ ਭਾਈ ਛੁਰਾ ਮਾਰ ਰਿਹਾ ਪਿੱਠ 'ਤੇ, ਅਤੇ ਜਿਹਦੇ ਨਾਲ ਹੀ ਤੁਸੀਂ ਪਿਆਰ ਮੁਹੱਬਤ ਕਰਦੇ ਹੋ, ਤੁਹਾਡਾ ਬੱਚਾ ਹੈ, ਤੁਹਾਡੀ ਬੱਚੀ ਹੈ, ਉਹਨਾਂ ਨੇ ਕੱਲ੍ਹ ਨੂੰ ਤੁਹਾਨੂੰ ਬੁਢਾਪੇ 'ਚ ਛੱਡ ਜਾਣਾ। ਤਾਂ ਬਿਹਤਰ ਹੈ ਆਪਣੀ ਟੰਗਾਂ ਬਾਹਾਂ ਚਲਾ ਕੇ ਰੱਖੋ ਅਤੇ ਅਲਰਟ ਰਹੋ। ਚਾਹੇ ਤੁਸੀਂ ਕੇਅਰ ਗਿਵਰ ਹੋ, ਚਾਹੇ ਤੁਸੀਂ ਬਾਹਰ ਜਾਣਾ, ਕਿਸੇ ਦੇ ਵੀ ਟਰੈਪ ਵਿੱਚ ਨਾ ਆਓ, ਚਾਹੇ ਉਹ ਏਜੰਟ ਹੈ, ਚਾਹੇ ਤੁਹਾਡਾ ਚਾਚਾ, ਚਾਹੇ ਤੁਹਾਡਾ ਮਾਮਾ ਹੈ। ਧੋਖਾ ਹਰ ਜਗ੍ਹਾ ਹੈਗਾ। ਤਾਂ ਜਿੱਥੇ ਕਹਿੰਦੇ ਹੈ, ਜਿੱਥੇ ਬੰਦੇ ਦੇ ਕੋਲ ਨੋਟ ਹੁੰਦਾ ਤਾਂ ਵੋਟ ਵੀ ਆ ਜਾਂਦੀ ਹੈ। ਇਸ ਤਰ੍ਹਾਂ ਹੀ ਜਿੱਥੇ ਕਮਲੇ ਵੀ ਹੈਗੇ ਤਾਂ ਉਹ ਸਿਆਣੇ ਹੋ ਜਾਂਦੇ ਆ ਜਦੋਂ 4 ਪੈਸੇ ਆਉਂਦੇ ਹੈਗੇ। ਤਾਂ ਵਕਤ ਦਾ ਇੱਥੇ ਦੁਨੀਆ ਵਿੱਚ ਰਿਸ਼ਤੇਦਾਰੀ ਸਿਰਫ ਪੈਸੇ ਦੀ ਰਹਿ ਗਈ ਹੈਗੀ। ਅਤੇ ਦੋਸਤੋ ਧਿਆਨ ਰੱਖਣਾ, ਲੋਕਡਾਊਨ ਸਟੇ ਹੋਮ, ਸਟੇ ਸੇਫ। ਵੈਬਸਾਈਟ ਯਾਦ ਰੱਖੋ www.paramedicalindia.com।